ਪੁੱਤ ਮਾੜੇ ਜਿਹਾ ਦੇਖੀ ਕੀ ਹੋਇਆ ਮੇਰੀ ਧੀ ਨੂੰ। ਤੁਸੀਂ ਬਾਹਰ ਜਾਓ, ਸਾਨੂੰ ਇੱਕ ਵਾਰ ਚੈੱਕਅਪ ਕਰਨ ਦੇ। ਹੈਲੋ, ਮੇਰੀ ਗੱਲ ਸੁਣ, ਜੇ ਮੇਰੀ ਧੀ ਨੂੰ ਕੁਛ ਹੋ ਗਿਆ ਨਾ ਤੈਨੂੰ ਮੈਂ ਜਿਉਂਦਾ ਨਹੀਂ ਛੱਡਦੀ। ਓਏ ਕੀ ਗੱਲ ਹੋ ਗਈ ਦੱਸੇਂਗੀ ਵੀ? ਓ ਮੈਂ ਕੀ ਕਰਤਾ ਹੋਣਾ? ਮੇਰੀ ਧੀ ਦੀ ਜੋ ਹਾਲਤ ਹੈ ਨਾ ਉਹਦਾ ਜ਼ਿੰਮੇਵਾਰ ਤੂੰ ਹੈ, ਤੂੰ ਹੈ ਉਹਦਾ ਜ਼ਿੰਮੇਵਾਰ ਤੂੰ। ਵੈਸੇ ਤਾਂ ਤੁਹਾਡੀ ਬੇਟੀ ਖਤਰੇ ਤੋਂ ਬਾਹਰ ਹੈ ਜੀ, ਪਰ ਕੀ ਪੁੱਤ? ਉਹ ਮਾਵਾਂ ਨਾਲ ਹੀ ਹੈ। ਤਾਂ ਕੀ ਹੋਇਆ? ਆਇਆ ਇੱਥੇ ਬੈਠ ਬੈਠ, ਇੱਕ ਮਿੰਟ ਮੈਂ ਪਾਣੀ ਲੈ ਕੇ। ਲੈ ਤਾਈ ਆ ਪਾਣੀ। ਕੀ ਹੋਇਆ ਤਾਈ, ਰੋ ਕਿਆ ਰਹੀ ਹੈ? ਪ੍ਰਵੀਨ ਨੂੰ ਕੁਛ ਹੋਇਆ? ਕੁਛ ਫਿਰ ਰੋ ਕਿਆ ਰਹੀ ਹਾਂ? ਚੁੱਪ ਕਰ ਤਾਈ, ਡਾਕਟਰ ਨੇ ਕੁਛ ਕਿਹਾ? ਫਿਰ ਪ੍ਰਵੀਨ ਨੂੰ ਹੋਇਆ ਕੁਛ, ਟੈਨਸ਼ਨ ਪਾਤੀ ਇਹ ਗੱਲ ਦੀ। ਪਰ ਹੋਇਆ ਕੀ? ਉਹਨਾਂ ਨੇ ਫਿਰ ਵੀ ਦੱਸਿਆ ਹੋਣਾ ਕੀ ਹੋਇਆ ਪ੍ਰਵੀਨ ਦੀਦੀ ਨੂੰ। ਉਹੀ ਤਾਂ ਪੁੱਤ ਗੱਲ, ਉਹਨਾਂ ਨੇ ਦੱਸੀ ਕੁਛ ਨਹੀਂ, ਬਸ ਮੈਨੂੰ ਮਾੜਾ ਕਹੇਗੀ ਤੂੰ ਐਂ ਕੀਤਾ ਤੂੰ ਐਂ ਕੀਤਾ। ਆਖੇ ਵੀ ਜੇ ਪ੍ਰਵੀਨ ਨੂੰ ਕੁਛ ਹੋ ਗਿਆ ਤੈਨੂੰ ਜਾਨੋਂ ਮਾਰ ਦਾਂਗਾ। ਪਰ ਬਾਪੂ ਜੀ ਇਹਦੇ ਤੁਹਾਡਾ ਕੀ ਕਸੂਰ ਆ? ਉਹੀ ਤਾਂ ਮੈਂ ਕਹਿੰਦਾ ਪੁੱਤ ਵੀ ਮੈਂ ਤਾਂ ਗੱਲ ਵੀ ਨਹੀਂ ਪਤਾ ਮੈਨੂੰ ਕੀ ਹੋਊਗੀ ਕੀ ਨਾ ਹੋਊਗੀ, ਵੀ ਹਰ ਗੱਲ 'ਤੇ ਮੈਨੂੰ ਮਾੜਾ ਕਹਿ ਰਹੇ ਨੇ। ਮੇਰਾ ਤਾਂ ਬਸ ਇੰਨਾ ਮਨ ਦੁਖੀ ਹੋ ਗਿਆ ਨਾ, ਬਸ ਜੀ ਕਰਦਾ ਮਰ ਜਾ। ਇਹ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ ਬਾਪੂ ਜੀ? ਤੁਸੀਂ ਕਿਉਂ ਮਰੋ? ਮਰਨਾ ਤੁਹਾਡੇ ਦੁਸ਼ਮਣ। ਮਰਾਂ ਨਾ ਤਾਂ ਹੋਰ ਕੀ ਕਰਾਂ ਪੁੱਤ, ਹਾਲਾਤ ਹੀ ਇਹੋ ਜਿਹੇ ਹੋ ਰਹੇ ਨੇ। ਨਾਲੇ ਮੈਨੂੰ ਲੱਗਦਾ ਪ੍ਰਵੀਨ ਜ਼ਿਆਦਾ ਸੀਰੀਅਸ, ਮੈਨੂੰ ਜਾਣਾ ਪਊਗਾ। ਬਾਪੂ ਜੀ ਤੁਹਾਨੂੰ ਵੀ ਪਤਾ ਉਹਨਾਂ ਨੇ ਤੁਹਾਡੇ ਨਾਲ ਕਿੰਨਾ ਕੁਛ ਕੀਤਾ ਅਤੇ ਨਾਲ ਤੁਹਾਨੂੰ ਕਿੰਨਾ ਮਾੜਾ ਬੋਲਦੇ ਨੇ, ਤੁਸੀਂ ਫਿਰ ਵੀ ਉਹਨਾਂ ਦੇ ਪੱਖ ਦੀ ਗੱਲ ਕਰ ਰਹੇ ਹੋ। ਨਾਲੇ ਪ੍ਰਵੀਨ ਦੀ ਐਵੇਂ ਡਰਾਮੇ ਕਰਦੀ ਰਹਿੰਦੀ ਹੈ ਹਰ ਰੋਜ਼।
ਪੁੱਤ ਚਲੋ ਜਿਹੇ ਜਿਹੇ ਵੀ ਨੇ, ਫਿਰ ਵੀ ਮੈਨੂੰ ਸੋਚਣਾ ਤਾਂ ਪਊਗਾ ਉਹਨਾਂ ਦਾ, ਮੈਂ ਵੀ ਤਾਂ ਪਿਓ ਹਾਂ, ਚਾਹੇ ਜੋ ਮਰਜ਼ੀ ਕੀਤਾ ਆਖਰ ਹੈਗੀ ਤਾਂ ਮੇਰੀ ਧੀ ਹੀ ਆ ਉਹ। ਬਾਪੂ ਜੀ ਤੁਸੀਂ ਕੀ ਧੀ ਧੀ ਲਾਈ ਆ, ਨਾਲੇ ਉਹਨਾਂ ਨੇ ਕੋਈ ਧੀ ਵਾਲਾ ਕੰਮ ਕੀਤਾ ਗਾ? ਇਹ ਤਾਂ ਮੈਨੂੰ ਪਤਾ ਪੁੱਤ ਵੀ ਉਹਨਾਂ ਨੇ ਮੇਰੇ ਨਾਲ ਕੀ ਕੀਤਾ, ਆਖਿਰਕਾਰ ਨੂੰ ਫਿਰ ਵੀ ਉਹਨਾਂ ਦਾ ਮੈਂ ਪਿਓ ਹਾਂ, ਪਿਓ ਵਾਲਾ ਫਰਜ਼ ਮੈਨੂੰ ਹੀ ਨਿਭਾਉਣਾ ਪਊਗਾ। ਨਾਲੇ ਮੈਨੂੰ ਲੱਗਦਾ ਪ੍ਰਵੀਨ ਕੁਛ ਜ਼ਿਆਦਾ ਬਿਮਾਰ ਹੈ ਜੀ, ਮੈਨੂੰ ਤਾਂ ਹੁਣੀ ਜਾਣਾ ਪਊਗਾ। ਬਾਪੂ ਜੀ ਤੁਸੀਂ ਇਹ ਕਹਿ ਕੇ ਗੱਲਾਂ ਕਰੀ ਜਾਂਦੇ ਹੋ, ਇੰਨੀ ਰਾਤ ਨੂੰ ਤੁਸੀਂ ਕਿੱਥੇ ਜਾਓਗੇ? ਸੁਮਨ ਪੁੱਤ ਜਦੋਂ ਇੱਕ ਪਿਓ ਦੀ ਔਲਾਦ ਦੁੱਖ ਦੇ ਵਿੱਚ ਹੁੰਦੀ ਹੈ ਨਾ, ਤਾਂ ਉਹਦੇ ਵਾਸਤੇ ਹਨੇਰਾ ਕੀ ਸਵੇਰਾ ਕੀ, ਮੈਨੂੰ ਤਾਂ ਹੁਣੀ ਜਾਣਾ ਪਊਗਾ ਪੁੱਤ। ਪਰ ਬਾਪੂ ਜੀ ਜਿਵੇਂ ਉਹਨਾਂ ਨੇ ਤੁਹਾਡੇ ਨਾਲ ਕੀਤਾ, ਤੁਹਾਡਾ ਕੋਈ ਫਰਜ਼ ਤਾਂ ਬਣਦਾ ਨਹੀਂ ਉੱਥੇ ਜਾਣ ਦਾ, ਪਰ ਜੇ ਤੁਸੀਂ ਫਿਰ ਵੀ ਜ਼ਿਆਦਾ ਜ਼ਿੱਦ ਕਰਦੇ ਹੋ ਤਾਂ ਆਪਾਂ ਸਵੇਰੇ ਚੱਲਾਂਗੇ ਇਕੱਠੇ, ਤੁਹਾਨੂੰ ਮੈਂ ਇਕੱਲਿਆਂ ਨੂੰ ਨਹੀਂ ਹੁਣ ਜਾਣ ਦੇਣਾ। ਵੈਸੇ ਤਾਂ ਠੀਕ ਹੈ ਪੁੱਤ ਤੇਰੀ ਗੱਲ ਵੀ, ਬਾਕੀ ਚੱਲ ਜਿਵੇਂ ਤੁਹਾਡੀ ਮਰਜ਼ੀ। ਚੱਲ ਠੀਕ ਹੈ ਬਾਪੂ ਜੀ, ਹੁਣ ਤੁਸੀਂ ਆਰਾਮ ਕਰ ਲਓ। ਠੀਕ ਹੈ। ਕਿੰਨੀ ਸਿਆਣੀਆਂ ਮੇਰੇ ਦੀ ਸੋਭੀ ਦੀ, ਕਿੰਨੀ ਸੇਵਾ ਕਰਦੀਆਂ, ਕਿੰਨਾ ਖਿਆਲ ਉਹਨਾਂ ਦਾ, ਅਤੇ ਜਿਹਨਾਂ ਨੂੰ ਮੈਂ ਸਿਆਣੀਆਂ ਸਮਝਦਾ ਕਿ ਉਹਨਾਂ ਨੇ ਮੈਨੂੰ ਧੱਕੇ ਮਾਰ ਕੇ ਘਰੋਂ ਬਾਹਰ ਕੱਢ ਦਿੱਤਾ। ਇਹ ਵਾਹਿਗੁਰੂ। ਆ ਲਓ ਜੀ ਦੁੱਧ ਪੀ ਲਓ। ਨਿਬੇੜ ਲਿਆ ਕੰਮ? ਹਾਂਜੀ। ਬਹਿ ਜਾ। ਮੂੰਹ ਜਿਹਾ ਕਿਵੇਂ ਬਣਾਇਆ, ਸਿਹਤ ਤਾਂ ਠੀਕ ਹੈ ਤੇਰੀ? ਨਹੀਂ ਨਹੀਂ ਜੀ ਕੁਝ ਨਹੀਂ ਹੋਇਆ, ਮੈਂ ਠੀਕ ਹਾਂ। ਲੱਗਦਾ ਤਾਂ ਨਹੀਂ ਹੈਗਾ, ਜੇ ਕੋਈ ਗੱਲ ਆ ਦੱਸ ਦੇ। ਨਹੀਂ ਜੀ ਕੁਝ ਨਹੀਂ ਹੋਇਆ। ਫਿਰ ਇੱਦਾਂ ਮੂੰਹ ਕਿਉਂ ਬਣਾਏਗਾ? ਅੰਬਾ ਜੀ ਤੁਹਾਨੂੰ ਪਤਾ ਹੀ ਆ ਬਾਪੂ ਜੀ ਥੋੜ੍ਹਾ ਟੈਨਸ਼ਨ 'ਚ। ਬਾਪੂ ਜੀ ਕੀ ਹੋ ਗਿਆ ਬਾਪੂ ਜੀ ਨੂੰ? ਪਤਾ ਨਹੀਂ ਜੀ ਕੀ ਗੱਲ ਹੋਈ ਆ, ਜਦੋਂ ਤਾਂ ਬਾਪੂ ਜੀ ਕੋਲ ਬੀਬੀ ਜੀ ਦਾ ਫੋਨ ਆਇਆ ਉਦੋਂ ਤੋਂ ਹੀ ਟੈਨਸ਼ਨ 'ਚ ਨੇ। ਬੀਬੀ ਜੀ ਦਾ ਫੋਨ ਆਇਆ? ਬਹੁਤ ਦੁਖੀ ਕੀਤਾ ਇਹਨਾਂ ਨੇ ਵੀ। ਇਹ ਬਾਪੂ ਜੀ ਦੇ ਇੰਨਾ ਵੈਰ ਕਾਹਤੋਂ ਪਏ ਹੋਏ ਨੇ, ਕੀ ਮਾੜਾ ਕੀਤਾ ਬਾਪੂ ਜੀ ਨੇ ਇਹਨਾਂ ਦਾ? ਬਸ ਜੀ ਤੁਹਾਨੂੰ ਪਤਾ ਹੀ ਹੈਗਾ, ਪਹਿਲਾਂ ਮੇਰੇ ਪਿੱਛੇ ਅਤੇ ਹੁਣ ਬਾਪੂ ਜੀ। ਮੈਨੂੰ ਐਂ ਲੱਗਦਾ ਵੀ ਮੈਨੂੰ ਕੋਈ ਨਾ ਕੋਈ ਹਿੱਲਾ ਕਰਨਾ ਪੈਣਾ ਇਸ ਗੱਲ ਦਾ, ਇਸ ਹਿਸਾਬ ਨਾਲ ਤਾਂ ਬਾਪੂ ਜੀ ਨੂੰ ਵੀ ਟੈਨਸ਼ਨ 'ਚ ਮਾਰ ਦੇਣਗੇ ਇਹ। ਹਾਂਜੀ ਅਤੇ ਬਾਪੂ ਜੀ ਤਾਂ ਕਹਿ ਰਹੇ ਸੀ ਕਿ ਮੈਂ ਹੁਣ ਹੀ ਜਾਣਾ, ਅਤੇ ਫਿਰ ਮੈਂ ਉਹਨਾਂ ਨੂੰ ਕਹਿਤਾ ਵੀ ਚੱਲ ਅਸੀਂ ਸਵੇਰੇ ਚੱਲਾਂਗੇ ਤੁਹਾਡੇ ਨਾਲ। ਹੁਣ ਹੀ ਜਾਣਾ? ਇਹ ਜੀ ਕੀ ਗੱਲ ਹੈਗੀ? ਕਹਿੰਦੇ ਪ੍ਰਵੀਨ ਦੀਦੀ ਜ਼ਿਆਦਾ ਬਿਮਾਰ ਨੇਗੇ। ਪ੍ਰਵੀਨ ਬਿਮਾਰ ਹੈ? ਫਿਰ ਬਾਪੂ ਜੀ ਨੂੰ ਕਾਹਤੋਂ ਬੁਲਾਈ ਜਾਂਦੇ ਨੇਗੇ? ਕੱਲ੍ਹ ਤਾਂ ਉਹਨਾਂ ਨੇ ਉਹਨੂੰ ਧੱਕੇ ਮਾਰ ਕੇ ਘਰੋਂ ਬਾਹਰ ਕੱਢਿਆਗਾ, ਅੱਜ ਉਹਨੂੰ ਬੁਲਾਈ ਜਾਂਦੇ ਨੇਗੇ। ਆਹੀ ਗਲਤੀ ਤਾਂ ਹੀ ਮੈਨੂੰ ਟੈਨਸ਼ਨ ਖਾਈ ਜਾਂਦੀ ਆ ਵੀ ਹੋਇਆ ਕੀ। ਮੇਰੀ ਗੱਲ ਸੁਣ ਸੁਮਣ, ਮੈਨੂੰ ਨਾ ਇਹਨਾਂ ਦੇ ਠੀਕ ਨਹੀਂ ਲੱਗਦੇ ਹੈਗੇ, ਉਹ ਦੋਵੇਂ ਮਾਵਾਂ ਧੀਆਂ ਬੜੀਆਂ ਤੇਜ਼ ਨੇ, ਤੂੰ ਬਾਪੂ ਨੂੰ ਜਾਣ ਨਾ ਦੇ, ਦੇਖੀ ਕਿ ਤੈਨੂੰ ਹੋਰ ਹੀ ਕੋਈ ਨਾ ਕੋਈ ਗੱਲ ਨਿਕਲ ਜੇ। ਠੀਕ ਹੈ ਜੀ ਜਿਵੇਂ ਤੁਸੀਂ ਕਹਿੰਦੇ। ਬਾਕੀ ਨਾ ਮੈਂ ਇਹ ਗੱਲ ਦੀ ਗੌਰ ਕਰਦਾ ਜੇ ਚੱਕਰ ਚੱਲਦਾ ਕੀ ਪਿਆ ਹੈਗਾ, ਮੈਨੂੰ ਤਾਂ ਉਸ ਦਿਨ ਦਾ ਹੀ ਬਹੁਤ ਗੁੱਸਾ ਹੈਗਾ, ਮੈਂ ਤਾਂ ਪਰਿਵਾਰ ਦੇ ਮਸਲੇ ਕਰਕੇ ਕੁਛ ਬੋਲਿਆ ਨਹੀਂਗਾ ਜਿੰਨਾ ਕੁਛ ਤੈਨੂੰ ਦੇ ਬਾਪੂ ਨੂੰ ਬੋਲੀ ਜਾਂਦੇ ਸੀ। ਚਲੋ ਕੋਈ ਨਾ ਜੀ, ਉਹਨਾਂ ਦੀ ਤਾਂ ਆਦਤ ਆ, ਉਹ ਤਾਂ ਐਵੇਂ ਬੋਲਦੇ ਰਹਿੰਦੇ ਨੇ। ਆਦਤ ਹੈ ਕਹਿੰਦੀ, ਆਦਤ ਨਹੀਂ ਹੈਗੀ ਉਹਨਾਂ ਨੂੰ, ਉਹਨਾਂ ਤੁਹਾਡੀ ਸ਼ਰਾਫਤ ਦਾ ਫਾਇਦਾ ਚੱਕ ਦੇਣਗੇ, ਮੈਨੂੰ ਤਾਂ ਉਸ ਦਿਨ ਦਾ ਗੁੱਸਾ ਹੀ ਬਹੁਤ ਆ ਉਹਨਾਂ 'ਤੇ। ਕੋਈ ਗੱਲ ਨਹੀਂ, ਤੁਹਾਡੇ ਤਾਂ ਕੁਛ ਬਣਿਆ ਨਹੀਂ, ਉਹਨਾਂ ਨਾਲ ਦੋ ਹੱਥ ਮੈਂ ਕਰੂੰਗਾ, ਮੈਂ ਸਿਖਾਉਂਦਾ ਸਭ ਕੁਛ ਮਾਮਾ ਧੀ ਬਣ ਉਹਨਾਂ ਨੂੰ। ਨਹੀਂ ਨਹੀਂ ਜੀ ਤੁਸੀਂ ਨਾ ਐਵੇਂ ਦਾ ਕੁਛ ਕਰਿਓ। ਕਰਾਂ ਕਿਉਂ ਨਾ, ਹੋਰ ਮੈਂ ਇੱਥੇ ਹੱਥ ਧਰ ਕੇ ਬੈਠਾ ਰਹਾਂ। ਤੁਹਾਨੂੰ ਕੀ ਲੋੜ ਆ ਬੋਲਣ ਦੀ, ਨਾਲੇ ਉਹਨਾਂ ਦਾ ਕੀ ਪਤਾ ਤੁਹਾਡੇ 'ਤੇ ਕੀ ਇਲਜ਼ਾਮ ਲਾ ਦੇਣ, ਫਿਰ ਮੈਂ ਕੀ ਕਰੂੰਗੀ। ਤੁਹਾਡੀਆਂ ਆਹ ਗੱਲਾਂ ਨੇ ਉਹਨਾਂ ਨੂੰ ਸਿਰ 'ਤੇ ਚੜ੍ਹਾਏਗਾ। ਚੱਲ ਠੀਕ ਹੈ, ਜਿਵੇਂ ਤੇਰਾ ਮਨ ਕਰਦਾ ਉਵੇਂ ਕਰ ਲਿਓ ਤੁਸੀਂ, ਤੁਸੀਂ ਕੱਲ੍ਹ ਨੂੰ ਕਿਸੇ ਨੂੰ ਬੋਲਣਾ ਪੈਣਾ। ਪੁੱਤ ਦਰਸ਼ਨ ਖੇਤ ਗੇੜਾ ਮਾਰਿਆ ਹੀ, ਕਿਤੇ ਕਣਕ 'ਚ ਪਾਣੀ ਪੈ ਜੇ ਕਿਸੇ ਦਾ ਟੁੱਟ ਟੱਟ ਕੇ, ਕੱਖਾਂ ਕੰਡਿਆਂ ਨੂੰ ਲਾਉਂਦੇ ਨੇ ਲੋਕ,
ਤੇ ਕਣਕ ਆਈ ਪਈ ਆ, ਫਿਰ ਵੱਢਣੀ ਔਖੀ ਹੋ ਜੂ। ਕੋਈ ਗੱਲ ਨਹੀਂ ਬੰਦੇ, ਜਾ ਆਊਂਗਾ ਹੁਣ ਮੈਂ, ਅੱਜ ਹੋਰ ਕਿਤੇ ਕੰਮ ਜਾਣਾ। ਬਾਪੂ ਜੀ, ਬਾਪੂ ਜੀ, ਬੀਬੀ ਜੀ, ਤੁਸੀਂ ਬਾਪੂ ਜੀ ਨੂੰ ਤਾਂ ਨਹੀਂ ਦੇਖਿਆ? ਨਾ, ਕੀ ਗੱਲ ਹੈ ਨੀ ਅੰਦਰ? ਪਰ ਮੰਮੀ ਜੀ, ਮੈਂ ਉਹਨਾਂ ਨੂੰ ਸਾਰੇ ਕਿਤੇ ਦੇਖ ਲਿਆ, ਕਿਤੇ ਨਹੀਂ ਹੈਗੇ ਬਾਪੂ ਜੀ। ਹੈਂ, ਫਿਰ ਹੋਰ ਕਿੱਧਰ ਭੱਜ ਗਿਆ? ਚੱਲ ਕੋਈ ਨਾ, ਬਾਹਰੇ ਗੇੜਾ ਫੇੜਾ ਦੇਣ ਭੱਜ ਗਿਆ ਹੋਊ ਪੁੱਤ। ਸਵੇਰੇ ਕਈ ਵਾਰੀ ਬੰਦੇ ਦਾ ਮਨ ਬਣ ਜਾਂਦਾ ਵੀ ਗੇੜਾ ਦੇ ਆਵਾ। ਪਰ ਮੰਮੀ ਜੀ, ਅੱਗੇ ਤਾਂ ਉਹ ਕਦੇ ਗਏ ਨਹੀਂ, ਕਰੀ ਹੁੰਦੇ ਆਗੇ। ਕੋਈ ਨਾ, ਫਿਰ ਐਡੀ ਟੈਨਸ਼ਨ ਹੈ ਨੀ, ਕੀ ਗੱਲ ਹੈ? ਤੂੰ ਚਾਹ ਪੀ ਲਈ? ਹਾਂਜੀ। ਕੋਈ ਨਾ, ਆ ਜਾਂਦਾ ਤੂੰ ਦਰਸ਼ਨਾ ਦੇਖ, ਮਾੜਾ ਮੋਟਾ ਭਾਈ ਇੱਥੇ ਹੋਊਗਾ ਇਹਦਾ ਬਾਪੂ। ਕੋਈ ਨਹੀਂ ਬੇਬੇ, ਦੇਖ ਕੇ। ਹਾਂ ਦੇਖ, ਕੋਈ ਨਾ, ਦੇਖ ਲੈਂਦਾ ਪੁੱਤ। ਚਲੋ ਠੀਕ ਹੈ ਜੀ। ਬੇਬੇ, ਅੱਗੇ ਤਾਂ ਉਹ ਕਦੇ ਘਰੋਂ ਬਾਹਰ ਗਿਆ, ਦੇਖੀ ਕਿਤੇ ਕੋਈ ਗੱਲ ਤਾਂ ਨਹੀਂ ਹੋ ਗਈ? ਇਹਨੂੰ ਵੀ ਕੀ ਕਹਾਣੀ ਆਣੀ ਆ, ਤੂੰ ਐਂ ਕਰ ਦਰਸ਼ਨ, ਜਾ ਬਾਹਰੇ ਦੇਖ ਕੇ ਪੁੱਤ ਵੀ ਇੱਥੇ ਹੀ ਹੈ ਕਿ ਕਿਤੇ ਉਹਦੇ ਪਰੇ ਵਗ ਗਿਆ। ਟੈਨਸ਼ਨ 'ਚ ਪਤਾ ਵੀ ਨਹੀਂ ਲੱਗਦਾ, ਦਿਮਾਗੋਂ ਗੱਲ ਕੋਈ ਨਿਕਲ ਜਾਵੇ। ਮੈਂ ਤੈਨੂੰ ਕੀ ਦੱਸਾਂ, ਹਾਂ ਤੁਹਾਡਾ ਤਾਂ ਟੈਨਸ਼ਨ ਸੀ, ਮੈਂ ਤਾਂ ਤੈਨੂੰ ਦੱਸੀ ਨਹੀਂ, ਉੱਧਰਲੇ ਘਰੇ ਤਾਂ ਬਹੁਤ ਕਲੇਸ ਪਿਆ। ਪੁੱਤ, ਬਾਲੇ ਕਲੇਸ ਦਾ ਤਾਂ ਮੈਨੂੰ ਪਤਾ ਨਹੀਂ ਸੀ, ਪਰ ਮੂੰਜੇ ਤੋਂ ਤਾਂ ਮੈਂ ਵੀ ਸਾਹਿਬ ਜਾ ਲਾਈ ਜਾਂਦੀ ਸੀ ਵੀ ਕੋਈ ਗੱਲਬਾਤ ਹੈ। ਚੱਲ ਕੋਈ ਨਾ, ਆਪੀ ਲੋਟ ਆ ਜਾਓ, ਤੂੰ ਕੇਰਾਂ ਉਹਦੀ ਗੌਰ ਕਰ, ਕਿੱਥੇ ਗਿਆ ਤਾਂ ਬੰਦਾ। ਗੌਰ ਤਾਂ ਕਰ ਲਾਂਗੇ ਜੀ, ਉੱਥੇ ਜਾਣ ਤੋਂ ਮੈਨੂੰ ਇਹ ਰੋਕਦੀ ਹੈ, ਕਦੇ ਕਿਤੇ ਮੈਨੂੰ ਗੁੱਸਾ ਜਿਹਾ ਆਉਂਦਾ ਗਾ, ਮੈਂ ਉਹਨੂੰ ਕਰਦਾ ਸਿੱਧੇ ਕਿਰ। ਕੋਈ ਨਾ ਪੁੱਤ, ਗੁੱਸੇ ਨਾਲ ਨਹੀਂ ਸਿੱਧੇ ਕਰੀਦੇ ਹੁੰਦੇ, ਕਿਸੇ ਹਿਸਾਬ ਨਾਲ ਜੇ ਮਿੱਠਤ ਨਾਲ ਕੰਮ ਲੋਟ ਆ ਜੇ ਬਾਹਲਾ ਵਧੀਆ, ਨਹੀਂ ਕੋਈ ਗੱਲ ਨਹੀਂ, ਹੌਲੀ ਹੌਲੀ ਆਪੇ ਟਿਕਟ ਕਾ ਲੈਂਦਾ, ਗੁੱਸਾ ਤਾਂ ਬਿੰਦੇ ਝੱਟ ਲਈ ਹੁੰਦਾ। ਉਹ ਤਾਂ ਤੇਰੀ ਗੱਲ ਠੀਕ ਹੈ ਬਿੰਦੇ, ਤੂੰ ਦੇਖਿਆ ਸੁਮਨ ਦਾ ਪਿਓ ਰੱਬ ਵਰਗਾ, ਦੇਖੀ ਕਿੰਨਾ ਭੋਲਾ ਭਗਤ ਹੈਗਾ। ਤੈਨੂੰ ਕੀ ਦੱਸਾਂ ਬਿੰਦੇ, ਇਹ ਤਾਂ ਜਾਣ ਸੂਲੀ 'ਚ ਕਰੀ ਹੋਈ ਉਹਨਾਂ ਨੇ। ਹੈਗਾ ਤਾਂ ਭਗਤ ਹੈ ਵਿਚਾਰਾ, ਆ ਕੁੜੀ ਕਿਹੜਾ ਜ਼ਿਆਦਾ ਚਾਤਰ ਚਲਾ ਕੇ, ਇਹ ਵੀ ਭਗਤ ਨਹੀਂ ਹੈ, ਪਿਓ ਤੀ ਇੱਕੋ ਜਿਹੇ ਨੇਗੇ। ਫਿਰ ਭਾਈ ਤੈਨੂੰ ਪਤਾ ਹੀ ਹੈ ਪੁੱਤ, ਬਗਾਨੀਆਂ ਤਾਂ ਬਗਾਨੀਆਂ ਆਉਂਦੀਆਂ ਨੇ। ਚੱਲ ਕੋਈ ਗੱਲ ਨਹੀਂ ਬੇਬੇ, ਮੈਂ ਕਰਦਾ ਗੌਰ। ਹਾਂ ਦੇਖ ਪੁੱਤ, ਤੂੰ ਸੁਮਨ ਦਾ ਖਿਆਲ ਰੱਖ। ਕੋਈ ਨਾ ਕੋਈ ਨਾ, ਮੈਂ ਖਿਆਲ ਰੱਖਦੀ ਹਾਂ, ਤੂੰ ਦੇਖ।